ਫਿਰੋਜ਼ਪੁਰ ਸਿਟੀ ਥਾਣੇ ਵਿੱਚ ਉਸ ਸਮੇਂ ਹੰਗਾਮਾ ਪੈਦਾ ਹੋ ਗਿਆ ਜਦੋਂ 20 ਤੋਂ 25 ਅਣਪਛਾਤੇ ਵਿਅਕਤੀਆਂ ਨੇ ਥਾਣੇ ਵਿੱਚ ਦਾਖਲ ਹੋ ਕੇ SHO ਚੰਦਰ ਸ਼ੇਖਰ ਤੇ ਹਮਲਾ ਬੋਲ ਦਿੱਤਾ। ਹਮਲਾਵਰਾਂ ਨੇ ਚੰਦਰ ਸ਼ੇਖਰ ਦੀ ਕੁੱਟਮਾਰ ਕਰਦਿਆਂ ਉਸ ਦੀ ਵਰਦੀ ਵੀ ਫਾੜ ਦਿੱਤੀ। ਜਾਣਕਾਰੀ ਮੁਤਾਬਕ SHO ਨੇ ਫਿਰੋਜ਼ਪੁਰ ਸ਼ਹਿਰ ਵਿੱਚ ਲਾਏ ਨਾਕੇ ਦੌਰਾਨ ਕੁਝ ਨੌਜਵਾਨਾਂ ਨੂੰ ਰੋਕਿਆ ਸੀ ਜਿੱਥੇ ਉਹਨਾਂ ਦਾ ਪੁਲਿਸ ਨਾਲ ਝਗੜਾ ਹੋ ਗਿਆ ਸੀ। ਇਸ ਗੱਲ ਦਾ ਪਤਾ ਲੱਗਣ ਤੇ ਨੌਜਵਾਨਾਂ ਨੇ ਆਪਣੇ ਪਰਿਵਾਰਾਂ ਨਾਲ ਥਾਣੇ ਵਿੱਚ ਆ ਕੇ SHO ਤੇ ਹਮਲਾ ਬੋਲ ਦਿੱਤਾ ਤਾਂ ਉੱਥੇ ਹੀ ਥਾਣਾ ਸਿਟੀ ਦੇ ਮੁਲਾਜ਼ਮਾਂ ਦਾ ਕਹਿਣਾ ਹੈ ਕਿ 25 ਤੋਂ 30 ਵਿਅਕਤੀਆਂ ਨੇ ਥਾਣੇ ਤੇ ਹਮਲਾ ਕੀਤਾ। SHO ਤੇ ਹਮਲਾ ਕਰਕੇ ਉਹਨਾਂ ਦੀ ਵਰਦੀ ਫਾੜ ਦਿੱਤੀ ਗਈ ਹੈ ਜਿਸ ਵਿੱਚ 4 ਵਿਅਕਤੀਆਂ ਤੇ 307 ਦਾ ਮਾਮਲਾ ਦਰਜ ਕਰ ਦਿੱਤਾ ਗਿਆ। ਬਾਕੀਆਂ ਦੀ ਭਾਲ ਸ਼ੁਰੂ ਕਰ ਦਿੱਤੀ ਗਈ ਹੈ। ਕੀ ਪਰ ਮੁੰਡਾ ਲੈ ਕੇ ਆਏ ਕੋਈ ਦੁੱਖੀ ਪਤਾ ਕੀ ਰੋਵਾ ਸੀ ਕੀ ਨਹੀਂ ਸੀ ਉਹ ਮੁੰਡਾ ਨਾ ਮੇਰੇ ਚਪੇੜਾ ਮਾਰ ਗਿਆ ਕੀ ਆਦੇ ਵੀ ਅਸੀਂ ਨਹੀਂ ਮਾਰ ਗਏ ਇਹ ਸਾਰੇ 25-30 ਇਕੱਠੇ ਹੋ ਕੇ ਆ ਗਏ ਇੱਥੇ ਗੱਲ ਪੈਣੀ ਜੇ ਸਾਨੂੰ ਮੁੰਡਾ ਦੱਸੋ ਫਲਾਣਾ ਕਿਹਨੇ ਨੇ ਮਾਰਿਆ ਕਿਹਦੇ ਗੱਲ ਪੈਣਾ ਹੈ ਕਿਹਦੇ ਮੁਲਾਜ਼ਮਾਂ ਨੇ ਮਾਰ ਗਿਆ ਅਤੇ ਆਪਣੇ SHO ਸਾਹਿਬ ਬਾਬਾ ਦੇ ਏਰੀਏ ਸੀ ਉਹ ਏਰੀਏ ਵਿੱਚੋਂ ਖੁਦ ਇੱਥੇ ਆਏ ਇਹ 25-30-40 ਜਣੇ ਸੀਗੇ ਜਿਹੜੇ ਇੱਥੇ ਆ ਕੇ SHO ਸਮਝਾ ਰਹੇ ਸੀਗੇ ਉਹਨਾਂ ਨੂੰ ਗੱਲ ਦੀ ਉਹਨਾਂ ਦੀ ਇੱਕ ਵੀ ਸੁਣੀ ਨਹੀਂ ਇਹ ਜੋ ਤੱਕੋ ਤੱਕੀ ਉਹਨਾਂ ਦੇ ਪਾਸ ਗਾਲ ਪੈ ਕੇ ਤਾਂ ਉਹਨੇ ਵਰਦੀ ਪਾ ਥਾਣੇ ਦੇ ਅੰਦਰ ਹੀ ਥਾਣੇ ਦੇ ਵਿੱਚ ਗੇਟ ਦੇ ਮੂਹਰੇ ਉਹ ਕੈਮਰੇ ਰਿਕਾਰਡਿੰਗ ਕੈਮਰੇ ਲੱਗੇ ਆ ਰਿਕਾਰਡਿੰਗ ਸਾਰੀ ਇੱਥੇ ਇਹਨੀ ਹਿੰਮਤ ਇਹ ਕੌਣ ਲੋਕ ਸੀਗੇ ਕਿਹੜੀ ਪਾਰਟੀ ਦਾ ਸੰਬੰਧ ਇਹ ਨਹੀਂ ਸਾਨੂੰ ਪਤਾ ਜੀ ਕਿਹੜੀ ਪਾਰਟੀ ਦਾ ਸੰਬੰਧ ਸੀ ਜਿਹੜੀ ਗੱਲ ਦਾ ਪਤਾ ਹੀ ਨਹੀਂ ਵਰਦੀ ਪਾੜਦੇ ਸੀ ਹਾਂ ਵਰਦੀ ਪਾੜੀ ਅਸੀਂ ਸਭ